बिस्मिल्लाह रहमान रहीम, अल्लाहु सल्लि अला मुहम्मद व आले मुहम्मद मुबारक वसल्लम सल्लि अलैहि, लखां करोड़ दरूद सुने कमली वाले आका हजरत मोहम्मद अरबी सल्लल्लाहु अलैहि वसल्लम ते आप दी आल ते आप दे सहाबा ते। मेरा नाम जी डॉक्टर कसिम सिंह बुखारी है, पंजाब पाकिस्तान तो। तुसीं देख रहे हो PhD पंजाबी स्टूडियो दा प्रोग्राम डॉक्टर कसिम सिंह दे पुराने। अज जिहड़े साडे पुराने बने ने बहुत खूबसूरत आर्टिस्ट ने, बहुत खूबसूरत आवाज़ के मालिक ने, पूरा पंजाब जानता है, करोड़ों पंजाबी जानते हैं, पंजाबी उन्होंने दिल के नाल धड़कते हैं, लोग उन्होंने प्यार करते हैं, उन्होंने स्पेशल साढ़े लिए टाइम कढ़िया, असं उन्होंने बहुत शुक्रिया अदा करने हैं। जी आयान कहने करमजीत अनमोल जी, जी आयान तुम कहने। हाँ जी, सत श्री अकाल, सलाम अलैकुम जी डॉक्टर साहब, और बहुत बहुत धन्यवाद तुहाडा। मेरा ख्याल भी पाकिस्तान का पहला मतलब मेरी इंटरव्यू है ते, और मैं बड़ी खुशी हो रही है कि साढ़े चाहण वाले बहुत है, लहिंदे पंजाब दे विच भी बहुत ज्यादा चाहण वाले हैं। करमजीत जी, लोग तुहाडा प्यार करते हैं, क्यों इस तों तुसी धरती नाल जुड़े जे, तुहाडे पैर धरती नाल बड़ी सोहणे तरीके नाल जुड़े ने। हाँ जी, तुसी जबान की खिदमत करते जे, इस धरती की खिदमत करते, तुसां ने पंजाब का एक नवा बखाला दिता, लहिंदा चढ़ता कभी वक् नहीं होया, लहिंदे चढ़ते तो ना कोई वक् कर सकता है, क्योंकि नूह तो मास्क के वगैरह नहीं हो सकते, तो जिड्डा हक तुहाडे चढ़ते पंजाब वाले नाल तुहाडे ते, एड्डा ही हक साडा भी है, तुसां ए साडा हक जिहड़ा सानूं दित्ता, बहुत शुक्रिया, बड़ी मेहरबानी। प्रोग्राम वल वधदे आ। करमजीत जी, वड्डियां वड्डियां गड्डियां रब ने दित्तियां, कभी साइकिल ते सवारी करदे सी, किदां संघर्ष कीता, किन्ना कु संघर्ष कीता तुसां ने अपनी लाइफ विच? बड़ा संघर्ष किया जी। मैं और भगवंत मान असीं इकट्ठे कॉलेज पढ़ते सी, अज कल MP ने इत्थे इंडिया दे विच, ते तुसीं नाम सुनिया होना, बहुत बाकमाल फनकार ने, ओह कॉमेडियन ने इत्थों दे। सो ओह अज मैं ते उन्हां ने इकट्ठे ने कॉलेज दे विच सफर शुरू किया सीगा, बड़े असीं साइकलां ते भी जांदे रहे दोनों प्रोग्राम लाउण, ते अज परमात्मा ने बहुत बख्शिश कीती है जी कि अज जहाजां ते भी जांदे आ। क्या बात नहीं, इसे तरह तुसी जिस तरह जबान की खिदमत की, जिस तरह तुसी आर्ट की, पंजाबी आर्ट की खिदमत की, वो अपनी मिसाल आप है। अच्छा, तुसी बड़ा सोहना गाँवे भी जे, बहुत घट कलाकार होंगे ने, अदाकार होंगे ने जो सोहना गाँवे हो, जे गाँवे ने तो थोड़ी अदाकारी नहीं आती। रब ने तुहानू एक बहु पक्की शख्सियत बनाया है, ये गाना कदों शुरू किया तुसा ने? मैं जदों तो मैंने सुरत संभली है जी, मैं उदों दा गाना, पहला मैं गायकी सीगा, एक्टर बाद च बने। अच्छा, ਤੁਹਾਡੇ ਟੱਬਰ ਵਿੱਚ ਕੋਈ ਹੋਰ ਵੀ ਆਰਟ ਨਾਲ ਜੁੜਿਆ ਸੀ ਜੀ? ਤੁਹਾਡੇ ਟੱਬਰ ਵਿੱਚ ਕੋਈ, ਤੁਹਾਡੇ ਖਾਨਦਾਨ ਵਿੱਚ ਕੋਈ ਹੋਰ ਵੀ ਆਰਟ ਨਾਲ ਜੁੜਿਆ ਸੀ, ਕਲਾਕਾਰੀ ਨਾਲ ਜੁੜਿਆ ਸੀ, ਅਦਾਕਾਰੀ ਨਾਲ? ਮੇਰੇ ਬਾਪੂ ਜੀ ਪਿਓਰ ਮਤਲਬ ਕਿਸਾਨ ਨੇ ਮੇਰੇ ਬਾਪੂ ਜੀ, ਤੇ ਉਹ ਤਾਂ ਮੈਨੂੰ ਇਹ ਵੀ ਕਹਿੰਦੇ ਸੀਗੇ ਪਹਿਲਾਂ, ਕਹਿੰਦੇ ਵੀ ਕਿਹੜੇ ਕੰਮ 'ਚ ਲੱਗਿਆ ਤੂੰ, ਜੇ ਕਿਤੇ ਚੰਗੀ ਤਰ੍ਹਾਂ ਪੜ੍ਹਾਈ ਵੱਲ ਧਿਆਨ ਹੁੰਦਾ, ਅੱਜ ਕੱਲ੍ਹ ਪਟਵਾਰੀ ਲੱਗਿਆ ਹੋਣਾ ਸੀ। ਤੇ ਬਾਕੀ ਇਹ ਹੈ ਕਿ ਪਰਮਾਤਮਾ ਨੇ ਜੋ ਸੋਚਿਆ ਹੁੰਦਾ ਜੀ, ਉੱਧਰ ਹੀ ਜਾਣਾ ਪੈਂਦਾ, ਔਰ ਬਹੁਤ ਚੰਗਾ ਲੱਗਿਆ ਕਿ ਪਰਮਾਤਮਾ ਨੇ ਬਹੁਤ ਬਖਸ਼ਿਸ਼ ਕੀਤੀ ਹੈ ਜੀ। ਤੋ ਪੰਜਾਬੀ ਤੁਹਾਡੇ ਨਾਲ ਬੜਾ ਪਿਆਰ ਕਰਦੇ ਨੇ, ਬਹੁਤ ਜ਼ਿਆਦਾ ਪਿਆਰ ਕਰਦੇ ਨੇ, ਕਿੱਦਾਂ ਤਾਂ ਲੱਗਦਾ ਜਦੋਂ ਲੋਕ ਬਾਹਰ ਮਿਲਦੇ ਨੇ ਪਿਆਰ, ਕੀ ਮਹਿਸੂਸ ਕਰਦੇ ਹੋ ਤੁਸੀਂ, ਕੀ ਫੀਲਿੰਗਸ ਹੁੰਦੀਆਂ? ਬਹੁਤ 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 ਹੀ ਚੰਗਾ ਲੱਗਦਾ ਜੀ, ਕਿਉਂਕਿ ਜਿੱਥੇ ਵੀ ਕਿਤੇ ਕੋਈ ਸਰਕਾਰੀ ਆਫਿਸ ਦੇ ਵਿੱਚ ਜਾਂਦੇ ਹਾਂ ਜਾਂ ਕਿਤੇ ਵੀ ਜਾਂਦੇ ਹਾਂ ਤਾਂ ਕੋਈ ਕੰਮ ਹੁੰਦਾ ਤਾਂ ਉਹ ਪ੍ਰਾਇਓਰਟੀ ਦੇ ਉੱਤੇ ਸਾਡਾ ਕਰਦੇ ਨੇ, ਔਰ ਬੜਾ ਇੱਜ਼ਤ ਮਾਣ ਮਿਲਦਾ ਲੋਕਾਂ ਵੱਲੋਂ ਜਦੋਂ ਵੀ ਕਿਤੇ ਲੰਘੀ ਦਾ, ਤੇ ਹਰ ਇੱਕ ਬੰਦਾ ਰਿਕੋਗਨਾਈਜ਼ ਕਰਦਾ, ਔਰ ਬਹੁਤ ਖੁਸ਼ੀ ਹੁੰਦੀ ਹੈ ਕਿ ਸਾਨੂੰ ਵੀ ਕੋਈ ਜਾਣਨ ਲੱਗਿਆ ਔਰ ਸਾਨੂੰ ਵੀ ਇੰਨਾ ਪਿਆਰ ਕਰਦੇ ਆ ਲੋਕ, ਬਹੁਤ ਚੰਗਾ ਲੱਗਦਾ। ਬਹੁਤ ਸੋਹਣਾ, ਚਿੜਦੇ ਪੰਜਾਬ ਤੁਲਿੰਦੇ ਪੰਜਾਬ, ਗੱਲ ਨਹੀਂ ਕੀਤਾ ਕਿ ਲਹਿੰਦੇ ਪੰਜਾਬ ਆਵੋ, ਇਹਨਾਂ ਪੰਜਾਬੀਆਂ ਨੂੰ ਮਿਲੋ, ਪਿਆਰ ਲਵੋ, ਕਿ ਆਏ ਹੋ ਪਹਿਲੇ ਤੁਸੀਂ ਪੰਜਾਬ ਇਸ ਸਾਰੇ ਪਾਕਿਸਤਾਨ? ਨਹੀਂ ਜੀ, ਬਹੁਤ ਬਹੁਤ ਦਿਲ ਕਰਦਾ ਜੀ, ਬਹੁਤ ਦਿਲ ਕਰਦਾ, ਕਿਉਂਕਿ ਸਾਡੀ ਬੋਲੀ ਇੱਕ ਹੈ, ਸਾਡੀ ਜ਼ੁਬਾਨ ਇੱਕ ਹੈ, ਸਾਡਾ ਕਲਚਰ ਇੱਕ ਹੈ, ਔਰ ਬਹੁਤ ਮਨ 'ਚ ਦਿਲ ਵਿੱਚ ਤਾਂਘ ਹੈ ਕਿ ਇੱਕ ਨਾ ਇੱਕ ਦਿਨ ਜ਼ਰੂਰ, ਜਿਵੇਂ ਤੁਹਾਡੀ ਕਹਾਵਤ ਵੀ ਹੈ ਕਿ ਜਿਹਨੇ ਲਾਹੌਰ ਨਹੀਂ ਦੇਖਿਆ ਉਹ ਜੰਮੇ ਹੀ ਨਹੀਂ, ਉਹ ਜੰਮਣ ਆਉਣਾ ਜੀ ਇੱਕ ਦਿਨ। ਬਹੁਤ ਤੁਹਾਡਾ ਆਪਣਾ ਘਰ ਹੈ ਜੀ, ਪੰਜਾਬੀ ਤੁਹਾਡੇ ਨਾਲ ਬੜਾ ਪਿਆਰ ਕਰਦੇ ਨੇ, ਤੁਸੀਂ ਸੋਚ ਨਹੀਂ ਸਕਦੇ ਲੋਕ ਤੁਹਾਨੂੰ ਕਿੰਨਾ ਚਾਹੁੰਦੇ ਨੇ, ਤੁਸੀਂ ਉਹਨਾਂ ਦੇ ਦਿਲ, ਤੁਹਾਡੇ ਦਿਲ ਦੇ ਨਾਲ ਧੜਕਦੇ ਨੇ, ਉਹ ਵਜ੍ਹਾ ਇਹ ਵੀ ਕਿ ਤੁਸੀਂ ਆਰਟ ਨਾਲ ਜੁੜੇ ਹੋ, ਤੁਸੀਂ ਇਸ ਧਰਤੀ ਨਾਲ ਜੁੜੇ ਹੋ, ਤੁਸੀਂ ਵਾਰਸ ਸ਼ਾਹ ਬੁੱਲੇ ਸ਼ਾਹ ਦੀ ਧਰਤੀ ਦੇ ਨਾਲ ਜੁੜੇ ਹੋ, ਤੁਸੀਂ ਆਪਣੇ ਰੰਗ ਨਾਲ ਮਤਲਬ ਲੋਕਾਂ ਨੂੰ ਇਹ ਦੱਸ ਰਹੇ ਹੋ, ਸੇਵਾ ਕਰ ਰਹੇ ਹੋ, ਤੁਸੀਂ ਪੰਜਾਬ ਦਾ ਬੜਾ ਖੂਬਸੂਰਤ ਬੁਖਾਰਾ ਦਿੱਤਾ। ਅੱਛਾ, ਇਹ ਪੁੱਛਾਂਗਾ ਕਿ ਸੈਟ 'ਤੇ ਤੁਹਾਡੇ ਕੀ ਦਫ਼ਾ ਅਸੀਂ ਦੇਖਦੇ ਹਾਂ, ਤੁਹਾਡੇ ਡਾਇਲੋਗਸ ਦੇਖਦੇ ਹਾਂ, ਅੱਛਾ ਕੀ ਦਫ਼ਾ ਤੁਹਾਨੂੰ ਡਾਇਲੋਗ ਸਕ੍ਰਿਪਟ ਪੜ੍ਹਨਾ ਪੈਂਦਾ ਵੀ, ਜਾਂ ਖੁਦ ਤੋਂ ਸਾਰੇ ਤੁਹਾਡੇ ਹੁੰਦੇ ਨੇ, ਕਿ ਕਿਵੇਂ ਕਰਦੇ ਹੋ ਤੁਸੀਂ? ਬਹੁਤ ਸਾਰੇ 95 ਮੂਵੀਜ਼ ਇੱਦਾਂ ਦੀਆਂ ਨੇ ਜਿਹਦੇ ਵਿੱਚ ਤੁਹਾਨੂੰ ਆਪ ਨੂੰ ਹੀ ਕਰਨਾ ਪੈਂਦਾ,
ਇੱਕ ਬਣਿਆ ਹੋਇਆ ਸਾਂਚਾ ਬਣਿਆ ਹੋਇਆ ਮਿਲ ਜਾਂਦਾ ਕਿ ਇਹਦੇ ਵਿੱਚ ਹੀ ਖੇਡਣਾ, ਤੇ ਮੇਰਾ ਖਿਆਲ ਮੈਕਸੀਮਮ ਦੇ ਵਿੱਚ ਤਾਂ ਸਾਨੂੰ ਖੁਦ ਹੀ ਕਰਨਾ ਪੈਂਦਾ, ਤੇ ਬਾਕੀ ਕੁਛ ਰਾਈਟਰਸ ਹੈਗੇ ਬਹੁਤ ਅੱਛੇ ਜਿਹਨਾਂ ਦੇ ਵਿੱਚ ਕੋਈ ਇੰਨੀ ਜ਼ਰੂਰਤ ਨਹੀਂ ਪੈਂਦੀ, ਜਿਵੇਂ ਨਰੇਸ਼ ਕਪੂਰੀਆ ਜਿਹਨਾਂ ਆਪਣਾ ਅੱਜ ਕੈਰੀ ਔਨ ਜੱਟਾ ਫਿਲਮ ਬਣਾਈ ਸੀ, ਤੇ ਇੱਕ ਅਮਰਦੀਪ ਜੀ ਨੇ ਜਾਂ ਹੋਰ ਇੱਕ ਦੋ ਨੇ ਜਿਹਨਾਂ ਦਾ ਕਰਕੇ ਜਿਹਨਾਂ ਦੀ ਫਿਲਮ ਜ਼ਿਆਦਾ ਐਫਰਟ ਨਹੀਂ ਕਰਨੀ ਪੈਂਦੀ, ਬਟ ਜ਼ਿਆਦਾਤਰ ਐਫਰਟ ਕਰਨੀ ਪੈਂਦੀ ਹੈ ਜੀ, ਖੁਦ ਹੀ ਕਰਨੀ ਪੈਂਦੀ। ਅੱਛਾ ਜੀ, ਜਦੋਂ ਅਸੀਂ ਗਾਉਣ ਦੀ ਗੱਲ ਕਰਦੇ ਹਾਂ ਉਦੋਂ ਤਾਂ ਰਿਆਜ਼ ਕਰਨਾ ਪੈਂਦਾ ਹੈ, ਤੇ ਡਾਇਲੋਗ ਦਾ ਵੀ ਕੋਈ ਤੁਸੀਂ ਕੋਈ ਰਿਆਜ਼ ਹੁੰਦਾ ਹੋਏਗਾ, ਤੁਸੀਂ ਬਾਰ ਬਾਰ ਇਕੱਲੇ ਬੈਠ ਕੇ ਕਰਦੇ ਹੋਗੇ, ਕਿਵੇਂ ਕਰਦੇ ਹੋ? ਦੇਖੋ ਜੀ ਮੈਂ ਪਿੰਡ ਦਾ ਰਹਿਣ ਵਾਲਾ, ਤੇ ਬਹੁਤ ਲਾਈਫ ਮੈਂ ਪਿੰਡ ਦੇ ਵਿੱਚ ਬਿਤਾਈ ਹੈ, ਔਰ ਪਿੰਡ ਦੇ ਵਿੱਚ ਸਾਨੂੰ ਪਤਾ ਹੁੰਦਾ ਇੱਕ ਦੂਜੇ ਦੇ ਸੁਭਾਵਾਂ ਦਾ, ਵੀ ਕਿੱਦਾਂ ਦਾ ਫਲਾਣੇ ਦਾ ਚਾਚਾ ਕਿੱਦਾਂ ਦਾ, ਫੁੱਫੜ ਕਿੱਦਾਂ ਦਾ, ਫਲਾਣੇ ਦਾ ਮਾਮਾ ਕਿੱਦਾਂ ਦਾ, ਤਾਇਆ ਕਿੱਦਾਂ ਦਾ, ਮਾਸੜ ਕਿੱਦਾਂ ਦਾ, ਹਨਾ, ਤੇ ਉਹਨਾਂ ਦੇ ਸੁਭਾਅ ਬਾਰੇ ਪਤਾ ਹੁੰਦਾ। ਸ਼ਹਿਰ ਦੇ ਵਿੱਚ ਤਾਂ ਤੁਹਾਨੂੰ ਆਪਣੇ ਇਹ ਵੀ ਨਹੀਂ ਪਤਾ ਹੁੰਦਾ ਕਿ ਛੱਤ ਤੇ ਕੌਣ ਰਹਿੰਦਾ ਤੇ ਗਰਾਊਂਡ ਫਲੋਰ ਤੇ ਕੌਣ ਬਹਿੰਦਾ, ਹਨਾ। ਸੋ ਸ਼ਹਿਰਾਂ ਦੇ ਪਿੰਡਾਂ ਦੇ ਵਿੱਚ ਜੰਮਿਆ ਪਲਿਆ ਹੋਣ ਕਰਕੇ ਉਹ ਕਰੈਕਟਰ ਮੈਨੂੰ ਉਸ ਪਿੰਡਾਂ ਦੇ ਉਹਨਾਂ ਚੋਂ ਮਿਲ ਜਾਂਦੇ ਆ, ਹਵਾਵਾਂ ਚੋਂ ਉਹੀ ਕਰੈਕਟਰ ਮੈਂ ਪਰਦੇ ਦੇ ਉੱਤੇ ਲੈ ਕੇ। ਬਹੁਤ ਸੋਹਣਾ। ਅੱਛਾ ਕਰਮਜੀਤ ਜੀ, ਖੁਦ ਵੀ ਫਿਲਮਾਂ ਵੇਖਦੇ ਹੋ ਆਪਣੀਆਂ ਕੀਤੀਆਂ ਗਈਆਂ, ਕਿੱਦਾਂ ਦਾ ਲੱਗਦਾ ਫਿਰ ਤੁਸੀਂ ਫੈਮਿਲੀ 'ਚ ਬਹਿ ਕੇ ਵਹਿੰਦੇ ਹੋਗੇ, ਬੇਲੀਆਂ 'ਚ ਬਹਿ ਕੇ ਵਹਿੰਦੇ ਹੋਗੇ, ਕੀ ਫਿਰ ਆਪ ਵੀ ਤੁਸੀਂ ਬੜਾ ਚੰਗਾ ਲੱਗਦਾ ਜੀ, ਕਿਉਂ ਮੈਂ ਹੁਣ ਮੈਂ ਜ਼ਿਆਦਾ ਫਿਲਮਾਂ ਹੁਣ ਲੋਕਡਾਊਨ ਦੌਰਾਨ ਦੇਖੀਆਂ ਨੇ, ਕਿਉਂਕਿ ਪਹਿਲਾਂ ਤਾਂ ਇੰਨਾ ਟਾਈਮ ਹੀ ਨਹੀਂ ਸੀਗਾ ਕਿ ਫਿਲਮ ਦੇਖੀ ਜਾਵੇ, ਜਿਹੜੀ ਪ੍ਰੀਮੀਅਰ ਤੇ ਫਿਲਮ ਦੇਖ ਲਈ ਤਾਂ ਦੇਖ ਲਈ, ਅਦਰਵਾਈਜ਼ ਫਿਲਮ ਦੇਖਣ ਦਾ ਟਾਈਮ ਹੀ ਨਹੀਂ ਮਿਲਦਾ ਸੀ। ਲੋਕਡਾਊਨ ਦੌਰਾਨ ਆਪਦੀਆਂ ਫਿਲਮਾਂ ਦੇਖਣ ਦਾ ਮੌਕਾ ਮਿਲਿਆ ਜੀ। ਬਹੁਤ ਵਧੀਆ। ਅੱਛਾ, ਬਾਕੀ ਜਿਹੜੇ ਸਾਡੇ ਸਾਰੇ ਆਰਟਿਸਟ ਬੜੇ ਖੂਬਸੂਰਤ ਨੇ, ਅੰਬਰ ਤੇ ਚਮਕ ਰਹੇ ਤਾਰੇ ਨੇ, ਜਿਹਨਾਂ ਤੇ ਤਾਰਾ ਤੁਸੀਂ ਵੀ ਹੋ, ਇਹ ਬੀ ਐਨ ਸ਼ਰਮਾ ਜੀ, ਜਸਵਿੰਦਰ ਭੱਲਾ ਜੀ, ਬਾਕੀ ਜਿੰਨੇ ਸਾਰੇ ਸਾਡੇ ਹੈਗੇ ਨੇ ਬਹੁਤ ਖੂਬਸੂਰਤ ਆਰਟਿਸਟ ਨੇ ਪੰਜਾਬ ਦੇ, ਆਪਣੇ ਬੜੇ ਸੋਹਣੇ ਪੰਜਾਬ ਨੂੰ ਆਰਟਿਸਟ, ਤੇਰੇ ਕਿਹਦੇ ਨਾਲ ਬਹੁਤ ਹੀ ਬਣ ਗਈ ਤੁਹਾਡੀ? ਮੈਂ ਤੁਹਾਨੂੰ ਅਕਸਰ ਨਰੇਸ਼ ਕਠੋਰੀਆ ਜੀ ਨਾਲ ਦੇਖਣਾ ਵਾਂ, ਬਿਨੂ ਢਿੱਲੂ ਜੀ ਨਾਲ ਦੇਖਣਾ ਵਾ, ਜ਼ਿਆਦਾ ਕਿਹਦੇ ਨਾਲ ਤੁਹਾਡੀ ਅਟੈਚਮੈਂਟ ਹੈ? ਦੇਖੋ ਜੀ, ਜਿੰਨੇ ਇੱਥੋਂ ਦੇ ਕਾਮੇਡੀਅਨ ਨੇ ਸਾਰੇ ਹੀ ਬੜੇ ਮੈਥੋਂ ਮੇਰੇ ਸੀਨੀਅਰ ਨੇ ਜੀ ਸਾਰੇ, ਔਰ ਮੈਨੂੰ ਬਹੁਤ ਪਿਆਰ ਕਰਦੇ ਨੇ ਤੇ ਮੈਂ ਉਹਨਾਂ ਦਾ ਬਹੁਤ ਸਤਿਕਾਰ ਕਰਦਾ, ਬਹੁਤ ਕੁਛ ਉਹਨਾਂ ਤੋਂ ਸਿੱਖਣ ਤੋਂ ਮਿਲਦਾ, ਔਰ ਮੇਰੇ ਸਾਰੇ ਹੀ ਬਹੁਤ ਨਜ਼ਦੀਕ ਨੇ ਜੀ, ਅਸੀਂ ਸਾਰੇ ਇੱਕ ਦੂਜੇ ਦੇ ਨਜ਼ਦੀਕ ਹਾਂ, ਕੋਈ ਵੀ ਕਿਸੇ ਤੋਂ ਦੂਰ ਨਹੀਂ, ਔਰ ਸਭ ਦਿਲਾਂ ਦੇ ਨੇੜੇ ਆ ਜੀ, ਔਰ ਮੇਰੇ ਤਾਂ ਸਾਰੇ ਵੱਡੇ ਆ, ਔਰ ਮੈਥੋਂ ਤਜਰਬੇ ਦੇ ਵਿੱਚ ਵੱਡੇ ਆ, ਔਰ ਮੈਥੋਂ ਉਮਰ ਦੇ ਵਿੱਚ ਵੀ ਵੱਡੇ ਆ, ਔਰ ਮੈਂ ਸਾਰਿਆਂ ਦਾ ਸਤਿਕਾਰ ਕਰਦਾ ਔਰ ਸਭ ਤੋਂ ਸਿੱਖਣ ਦੀ ਕੋਸ਼ਿਸ਼ ਕਰਦਾ। ਸੋ ਮੇਰੇ ਲਈ ਸਾਰੇ ਬਰਾਬਰ ਨੇ, ਬਹੁਤ ਪਿਆਰ ਹੈ ਸਭ। ਤੁਸੀਂ ਆਰਟ ਦੀ ਯੂਨੀਵਰਸਿਟੀ ਜੇ ਇਨਸਾਈਕਲੋਪੀਡੀਆ ਜੀ, ਇਹ ਤੁਹਾਡੀ ਨਿਮਰਤਾ ਹੈ, ਅੱਜ ਦੀ ਅੱਲਾ ਨੂੰ ਬੜੀ ਪਸੰਦ ਹੈ ਜੀ, ਖੁਦ ਨੂੰ ਹੀਣਾ ਸਮਝਣਾ ਤੇ ਸਮਝਣਾ ਕਿ ਸਾਰੇ ਉੱਚੇ ਨੇ, ਬਹੁਤ ਬੜੀ ਗੱਲ, ਇੱਕ ਸੂਫੀ ਦਾ ਹੀ ਕੰਮ ਹੈ, ਉਹ ਹੀ ਇੰਝ ਕਰ ਸਕਦਾ। ਅੱਛਾ, ਪਾਕਿਸਤਾਨੀ ਜਦੋਂ ਅਸੀਂ ਸਟੇਜ ਦੀ ਗੱਲ ਕਰਦੇ ਹਾਂ, ਛੇ ਡਰਾਮਿਆਂ ਦੀ ਜਾਂ ਪਾਕਿਸਤਾਨੀ ਫਿਲਮਾਂ ਦੀ, ਕਦੇ ਇਸ ਪਾਸੇ ਵੀ ਤੁਸੀਂ ਕੁਝ ਦੇਖੀਆਂ ਨੇ, ਜਿਵੇਂ ਸਾਡੇ ਇਫਤਖਾਰ ਠਾਕੁਰ ਜੀ ਨੇ, ਇਸ ਤਰੀਕੇ ਨਾਸਰ ਚਨਿਓਟੀ ਜੀ ਨੇ, ਸਾਡੇ ਬੜੇ ਬੜੇ ਖੂਬਸੂਰਤ ਆਰਟਿਸਟ ਨੇ, ਹੁੰਦਾ ਰਾਬਤਾ ਇਹਨਾਂ ਨਾਲ ਵੀ, ਤੇ ਕਦੇ ਸ਼ੇਅਰ ਕੀਤਾ ਆਪਣਾ ਤਜਰਬਾ ਇਹਨਾਂ ਜੀ? ਠਾਕੁਰ ਸਾਹਿਬ, ਠਾਕੁਰ ਸਾਹਿਬ ਨਾਲ ਅਸੀਂ ਫਿਲਮ ਕੀਤੀ ਹੈ ਜੀ, ਪਾਣੀ ਚ ਮਧਾਣੀ। ਅੱਛਾ। ਔਰ ਫਿਲਮ ਤੋਂ ਪਹਿਲਾਂ ਵੀ ਉਹਨਾਂ ਨਾਲ ਬੜਾ ਪਿਆਰ ਸੀਗਾ, ਮੈਂ ਬੜਾ ਫੈਨ ਹਾਂ ਜੀ ਉਹਨਾਂ ਦਾ। ਕਿਆ ਬਾਤ ਹੈ। ਤੇ ਬਹੁਤ ਤੇ ਇੱਕ ਸ਼ਖਾਵਤ ਨਾਜ ਜੀ ਨਾਲ ਗੱਲ ਹੁੰਦੀ ਰਹਿੰਦੀ ਹੈ, ਤੇ ਮੈਂ ਬੜਾ ਫੈਨ ਹਾਂ ਜੀ ਇਹਨਾਂ ਸਾਰਿਆਂ ਦਾ। ਅਮਾਨ ਚੰਨ ਉਹਨਾਂ ਦਾ ਬੜਾ ਫੈਨ ਹਾਂ ਜੀ, ਉਮਰ ਸ਼ਰੀਫ ਉਹਨਾਂ ਦਾ ਬੜਾ ਫੈਨ ਆ, ਅਮਾਨ ਉੱਲਾ ਸਾਹਿਬ ਪਰਮਾਤਮਾ ਉਹਨਾਂ ਨੂੰ ਆਪਣਾ ਆਪਣੇ ਚਰਨਾਂ ਵਿੱਚ ਨਿਵਾਸ ਬਖਸ਼ੇ, ਔਰ ਬੜਾ ਕਮਾਲ ਦੇ ਕਮੇਡੀਅਨ ਸੀਗੇ ਉਹ, ਔਰ ਇਹਦੀ ਦੁਨੀਆਂ ਤੱਕ ਉਹਨਾਂ ਦਾ ਨਾਂ ਰਹੂਗਾ, ਸਾਰੇ ਅਸੀਂ, ਮੈਂ ਨੀ, ਸਾਰਾ ਪੰਜਾਬ, ਸਾਰਾ ਹਿੰਦੁਸਤਾਨ ਉਹਨਾਂ ਦਾ ਫੈਨ ਹੈ ਜੀ, ਸਾਰੇ ਬੜੇ ਡਰਾਮੇ ਦੇਖਦੇ ਹਾਂ ਤੁਹਾਡੇ, ਔਰ ਬੜਾ ਚੰਗਾ ਲੱਗਦਾ ਜੀ। ਬਾਕੀ ਜੀ, ਤੁਸੀਂ ਬੜੀਆਂ ਦੁਆਵਾਂ ਦਿੱਤੀਆਂ, ਤੇ ਬੜਾ ਤੁਸੀਂ ਨੇ ਜੀ, ਇਹ ਤੁਹਾਡੇ ਹੀ ਭਰਾ ਨੇ, ਅਸੀਂ ਪੰਜਾਬੀ ਪੰਜਾਬੀ ਕਿਹੜਾ ਵੱਖਰੇ ਹਾਂ, ਹੈ ਜੀ, ਪੰਜਾਬੀ ਪੰਜਾਬੀ ਅਸੀਂ ਇੱਕੋ ਹੀ ਹਾਂ, ਅੱਜ ਉਹੀ ਵਜ੍ਹਾ ਤੁਸੀਂ ਸਾਡੇ ਨਾਲ ਮੌਜੂਦ ਹੋ ਹੈ ਜੀ, ਇੰਨੀ ਮਿਹਰਬਾਨੀ ਕੀਤੀ ਤੁਸੀਂ, ਤੇ ਅਜੀਬ ਇਫਤਖਾਰ ਸਾਹਿਬ ਤਾਂ ਬਹੁਤ ਮਿੱਠੇ ਇਨਸਾਨ ਨੇ ਜੀ, ਬਹੁਤ ਖੂਬਸੂਰਤ ਇਨਸਾਨ ਨੇ। ਅੱਛਾ, ਤੁਸੀਂ ਮੈਨੂੰ ਇੱਕ ਤੁਹਾਡੇ ਕੋਲ ਇਹ ਮੈਂ ਪੁੱਛਣਾ ਚਾਹਾਂਗਾ ਕਿ ਜਦੋਂ ਤੁਸੀਂ ਆਪਣਾ ਸੈੱਟ ਤੇ ਜਾਂਦੇ ਜੀ, ਉਸ ਵਕਤ ਮਤਲਬ ਕੈਮਰੇ ਦੇ ਸਾਹਮਣੇ ਜਿੰਦੇ ਕੈਮਰੇ ਦਾ ਇੱਕ ਬੰਦੇ ਨੂੰ ਨਸ਼ਾ ਜਿਹਾ ਹੋ ਜਾਂਦਾ, ਤੇ ਲਾਕਡਾਊਨ ਰਿਹਾ ਤੇ ਕੈਮਰੇ ਤੋਂ ਬੜੀ ਦੂਰ ਤੋਂ ਤੁਸੀਂ ਦੂਰ ਰਹਿ ਜੇ, ਤੇ ਕਿੱਦਾਂ ਫਿਰ ਉਸ ਵਕਤ ਤੁਸੀਂ ਕੈਮਰੇ ਦੀ ਤੁਹਾਨੂੰ ਆਦਤ ਪਈ, ਕੀ ਮਹਿਸੂਸ ਕਰਦੇ ਸੀ ਲਾਕਡਾਊਨ ਦੇ ਦੌਰਾਨ? ਲਾਕਡਾਊਨ ਦੇ ਵਿੱਚ ਮੈਂ ਕਈ ਫਿਲਮਾਂ ਕੀਤੀਆਂ ਜੀ। ਸੋ ਦੂਜੀ ਗੱਲ ਇਹ ਹੈ ਕਿ ਤੁਹਾਡੇ ਵਰਗੇ ਭਰਾਵਾਂ ਨੇ ਔਰ ਕੈਮਰੇ ਦੇ ਪਿੱਛੋਂ ਹਟਣੇ ਨਹੀਂ ਦਿੱਤਾ, ਕਿਉਂਕਿ ਇੰਟਰਵਿਊਜ਼ ਇੰਨੀਆਂ ਕੀਤੀਆਂ, ਡੇਲੀ ਦੀਆਂ ਤਿੰਨ ਤਿੰਨ ਚਾਰ ਚਾਰ ਇੰਟਰਵਿਊਜ਼ ਹੁੰਦੀਆਂ ਸੀਗੀਆਂ ਲਾਕਡਾਊਨ ਦਾ, ਔਰ ਉਹਦੇ ਕਰਕੇ ਆਪਣੀ ਭੜ ਪੂਰੀ ਹੁੰਦੀ ਸੀ ਕੈਮਰੇ ਦੀ, ਔਰ ਬੜਾ ਮਤਲਬ ਔਕੜ ਲੱਗਦਾ ਸੀਗਾ ਵੈਸੇ, ਜਦੋਂ ਵਿਹਲੇ ਬੈਠੇ ਸੀਗੇ ਤੇ 7-8 ਸਾਲ ਤੋਂ ਲਗਾਤਾਰ ਬਿਜ਼ੀ ਹਾਂ, ਔਰ ਬੜਾ ਪਰਮਾਤਮਾ ਦੀ ਮਿਹਰ ਰਹੀ ਹੈ ਜੀ, ਤੇ ਹੁਣ ਵੀ ਕਾਫੀ ਮਿਹਰ ਹੈ,
और बाकी जो कोरोना कॉल चल रहा है ये मेरे कले नाल नहीं पूरी दुनिया नाल ही है, सारे आप बराबर ही हैं और परमात्मा हाँ जी परमात्मा जिधर लेके जाता है शायद ये भी ओरी कोई रजा होगी। अल्लाह ताला मेहरबानी करे जी। वैसे कर रहे थे बड़े खुश होने ने सानू टाइम लब्बा इस स्क्रीन ते मेहंदी होने के पहले तो हाँ जी करमजीत जी आवाज आ रही तुम बिल मैं जी थोड़े घर वाले भी शुक्र करते होने भी सानू टाइम लब्बा हाँ जी ताड़े नहीं तुहाड़ियां इन्ने रुझेवे ने तुसी कर रहे हो जी बिल्कुल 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 जी पहला जो वेले सी आए होंगे घर नहीं जाते हूं दुआरे फिर जो मतलब हूं भी लगता है इन्होंने भी हूं जाते नहीं कि चक्कर है। अल्लाह खुश रखे जी। अच्छा कम जी प्रोग्राम के एंड वाल जा रहे हैं खान पीने से की पसंद है तुम्हें की पसंद क्यों तुम्हारे प्यार करने वाले जानना चाहेंगे करमजीत को किस तरह की डाइट पसंद है की खाना पसंद करते हैं। मैनू देसी खाने बहुत पसंद है जी साग लस्सी कढ़ी एदा का मतलब ज्यादा मैं लाइक करता परमात्मा तुहानू लंबी उम्र बख्शे और साडा आपस विच सारे मुल्कां दा प्यार बनिया रहे और दुनिया खुशियां खुशियां हो सारे एक दूजे नूं देख के खुश होण मिलन वरतन यही मेरी रब अगे अरदास है जी दुआ है। बहुत शुक्रिया जी साढ़े नाल अज मौजूद सन बहुत खूबसूरत आर्टिस्ट जिन्होंने पंजाब का एक बड़ा खूबसूरत विखाला पूरी दुनिया नूं दिता जिन्होंने पंजाबियों का सिर हमेशा उच्चा किया अपने आर्ट नाल अपने कला नाल रब इन्हां नूं लंबी जिंदगी तंदुरुस्ती दे। करमजीत अनमोल जी असीं सारे तुहाडा शुक्रिया अदा करने आ साडी सारी टीम तुहाडा धन्नवाद कर जी तुसीं साडे लई टाइम कढ़िया तुसीं साडे नाल गल कीती बहुत शुक्राना जी। डॉक्टर मोहब्बत है जी डॉक्टर बुखारी इजाजत चाहता है जी पंजाब पाकिस्तान तो रब रखा।